वाहगुरु वाहगुरु आया पीर मेरा कर आया बोलो कर आया फिर मेरा कर आया गज पे कर आया फिर मेरा कर आया। सारी संगत छेवें पातशाह धन गुरु हरगोबिंद साहिब सच्चे पातशाह जी दे प्यार और सत्कार दे विच करो आपो अपनी रसना नु पवित्र सारे उच्चारण करो जी सतनाम श्री वाहेगुरु। अगर अजे भी कोई रह गया बचन मनो एक बारी सारी संगत फिर आखो वाहेगुरु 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 वाहेगुरु। अज मीरी पीरी दे मालक गल्ला ना करो गुरमुखो गल्ला ना करो जी अगे बह के ध्यान इधर रखिया करो। अज मीरी पीरी दे मालक बंदी छोड़ पिता दो जहान दे वाली अकाल तख्त साहिब दे सरजन हारे औगणा नू वेखदे होया भी जेडे झोलियां भरन तो पिछे नहीं हुंदे ओ दाते सिर दी चोटी तो लैके पैर दे अंगूठे तक जिन्हां दा रोम रोम बख्शिशां करन वाला ओ दाते है जी कर्मां च जेड़ी दात ना भी लिखी होवे ओदे नाल भी झोलियां भरन वाले दाते। एक बारी उना दा नाम लियाओ रसना ते आखो धन धन श्री गुरु हरगोबिंद साहिब फिर आखो धन धन श्री गुरु हरगोबिंद साहिब। अज पिता जी दा आगमन पुरब है बहुत बहुत सब नू वधाइयां। थोड़े जे मिनट अपने कोल बाकी ने ते अज मैं इको गल तुहाडे नाल करनी है गुरु करवावे। ओ गल एहो जी है जदों उस बात नू शरदा ते भावना दे नाल सुनोगे तुसी गुरु घर दी एक पौड़ी होर चढ़ जाओगे। कह दिओ वाहेगुरु वाहेगुरु पौड़ी एक होर चढ़ जाओगे। जे इत्थे आके भी ध्यान इधर उधर गल्लां बातां वल रखोगे माफी देना पौड़ी चढ़न दी जगह ते हो सकदा उतर के चले जाओ। कह दिओ वाहेगुरु वाहेगुरु फिर गज के बोलो वाहेगुरु फिर गज के बोलो वाहेगुरु। अज बड़ा वड्डा दिन है ते अपनी श्रद्धा वड्डी बना के बैठे हो मेरी बेनती जे जाओ गुरु की कृपा नाल कह रहे हैं अष्टाम पेपर ले आओ लिख के देन नू तैयार हां। अज जेड़ी जेड़ी भी भावना करके तुसी गुरु हरगोबिंद साहिब सच्चे पातशाह अगे अरदास करोगे इस वड्डे अस्थान ते गुरु हरगोबिंद साहिब सब दियां झोलियां भरेगा जी। मैनू पक्का विश्वास है एडा वड्डा अस्थान है गुरु तेग बहादुर साहिब जी दा गुरु हरगोबिंद साहिब सच्चे पातशाह कह दे वाहेगुरु वाहेगुरु उना दे साहिबजादे ने हैं जी गुरु तेग बहादुर साहिब हैं जी ते अज बाप दे अस्थान ते बैठे हो ते बाप दे भी बाप दा आगमन पर मना रहे हो। अज वड्डियां पौड़ियां चढ़ के जायो आम तौर ते कई लोग कह देंदे ने ध्यान देना जी जो कर्मां च लिखिया हुंदा ओही हुंदा है जी। मैं ए नहीं कहिंदा कर्म गति नहीं हुंदी कर्म गति भी है पर सब कुछ कर्म गति नहीं कर्म गति है पर सब कुछ कर्म गति नहीं। प्यारे ओ ए भाई वीर सिंह जी दी लिखत है केंद्र जिन्हें आ लीकां पातियां ना मन ले तू जेहो जिहा बीजिया तेरे बीजन करके इत्थे माड़ियां लीकां पै गई केंद्र जिन्हें माड़ियां पाइया ने ना ओदे कोल ताकत माड़ियां दे उत्ते चंगियां फिर पा सकदा है। कह दे वाहेगुरु लेख मिटे नहीं
लेख ना मिटकी खे सखी जो लिखिया करतार, लेख मिटे नहीं पर बदल गए ने, बदल गए ने, बदल सकद, लीकां मिटियां थोड़ी ने, पर माड़ियां दे उत्ते चंगियां पा सकद। बस अज शरदा बना के जायो, एक बड़ा प्यारा जिक्र, गुरु रामदास सच्चे पातशाह चौथे गुरु नानक उना दे समय बड़ा प्यार वाला सिख होया जी भाई अकल। भाई की डरोली पिंड है, उहदे कोल वड्डा पिंड, उथों दा रहण वाला भाई अकल। गुरु रामदास जी दे कोलों इन्हें सिखी दी दात लई, ते हर दो चार महीने बाद मालक जी दे दर्शन करन आउना, ते दसवंद दी थैली लैके आउणी, जो किरत कमाई करनी उहदा दसवंद भेटा करना। गल सुणियो, महाराज कोलों सीसां लैणियां, खुशियां लैणियां। इत्थे मैं चलदे कीर्तन च बेनती करनी योग समझदा प्यारेओ, जिथे किरत कमाई की छत पाओ उथे दसवंद रूपी परनाला भी जरूर लाया करो। कह दो वाहिगुरु, फिर सतगुरु सारिया बख्शिशा बरकरार रखदा जे। है जी, मैं दसवंद की गल कर रहा ना, अमृतसर साहब कई एहो जे गुरमुख मैं वेखे ने, जिन्हों ने अपनी फर्म दे विच बाबा दीप सिंह जी नू, गुरु रामदास जी नू 25% का भाईवाल बनाया होया। है जी, ते जिस फर्म का भाईवाल गुरु रामदास बाबा दीप सिंह बन जाए, कभी थले नहीं जा सकती। है जी, एडे एडे प्यार वाले भी ने। हर गल दे विच्चों गल लभण दा यतन करो, हर गल दे विच्चों गुण लैण दा यतन करो, दसवंद जरूर कढ़िया करो, जरूर। और वह तुसीं आपे वेख्या करो लाउणा कित्थे, जरूर ये नहीं किसी फलानी खास संस्था नूं देना, नहीं, आप तुसीं चैक करो तुहाडे महल्ले दे विच कोई लोड़वंद बीबी है, बच्चे पढ़ नहीं सकते उन्हां दी पढ़ाई का साधन बन जाओ, कोई गरीब बच्चे ने उन्हां दी शादी का साधन बन जाओ, विधवा बीबी दे घर का राशन का साधन बन जाओ। है जी, कितने गुरद्वारा बन रहे उत्थों दी कार सेवा से सब पा दिओ, लंगरां च पा दिओ, यह सब कुछ गुरु तक पहुँचता जी, आपे दे दिओ, ये नहीं कि सानू दिओ जां फलानी संस्था नूं खास करके, नहीं, जिथे तुहाडा चित करदा चैक करके ये जरूर वेखना है कि जिथे मैं दे रहा लग सही रहा कि नहीं रहा, बस इन्ना जरूर वेख लेना। तो खैर, ये भाई अकल ने आना दसवंद लैके, समा लंघता जा रहा है, भाई अकल दे घर समा पा के एक बच्ची ने जन्म लिया। हुण गल सुणियो ध्यान नाल, गल आएगी छेवें पातशाह ते जिन्हां दा जागमन पुरब है। बच्ची ने जन्म लिया, ते कई लोग ना भाई अकल नूं ताने मारदे ने, कहिंदे बई तू ते गुरु की सेवा करना है, गुरु ने तेनू मुंडा क्यों नहीं दिता, तेरे घर से कुड़ी हुई है। कह दो वाहिगुरु, अजकल भी कई थावां ते हिसाब है, तकरीबन 70-80% कृपा हो चुकी है, ये फर्क निकल चुके हैं, पर फिर भी 20-30 पैसे किते ना किते चीज हुंदी है। तेरे घर ते चार कुड़ियां ही ने, सेवा ते बड़ी करदे, मुंडा क्यों नहीं होया तेरे घर, सुनियो ध्यान नाल। इत्थे एक मैं बेनती करांगा, जिहड़ी भाई अकल ने कीती ना, जवाब दिता जे खिरदियां ते नोट करके लैके जायो। वह कहिंदे जी तू गुरु की सेवा करदा है, गुरु ने तेनू मुंडा क्यों नहीं दिता, ते भाई अकल कहिंदा मैं गुरु जी कोलों कदी मुंडा ते कुड़ी मंगिया ही नहीं, मैं ते बस एहो ही अरदास करदा सां दत्या जेड़ी मर्जी औलाद मेरे घर च, भावें लड़का ते भावें लड़की भेजी, पर मेरे घर वह रूह आवे जेड़ी तेरे चरणा नाल जुड़न ते जोड़न वाली होवे। है जी, कह दे वाहिगुरु, ये मेरी बेनती जे तुसीं भी एहो ही मंगिया करो गुरु कोलों, पिता जी भावें लड़का दे भावें लड़की दे, पर रूह वह देवी जिहड़ी अमृत वेला संभालण वाली होवे, बाणी पढ़न वो मुंडे लैके की करोगे प्यारे, जिहड़े मुंडे वड्डे होके तुहाडियां पग्गां ही जमीनां ते रोल देण। है जी, वह मुंडे लैके की करोगे। कई वारी धी मापिया नाल पुत्तर तों भी ज्यादा प्रेम करदी है, कई वारी जवाई घर इहो जिहा आ जांदा जिहड़ा पुत्तर तों भी वध मान देंदा। है जी, कदी ये चक्करां च ना पिया करो, दाते अगे अरदास करिया करो, नेम वधा के गरीब नवाज, भावें बच्ची दे भावें बच्चा दे, उम्र लंबी होवे ते तेरे चरणा नाल जुड़न ते जोड़न वाला होवे, बस ये मंगिया करो, गुरु आपे बरकतां पाएगा। भाई अकल कहिंदा मैं कदी कुड़ी मुंडा मंगिया ही नहीं, मैं ते होई कहना सा महाराज जिहड़ी रूह भेजी जुड़न ते जोड़न वाली भेजी है, गुरु दियां बख्शिशां ने। तो समा लंघदा गया, बच्ची होई जी वड्डी, इधरों समा आ गया गुरु हरगोबिंद साहब जी का। एक बार कह दो वाहिगुरु, वाहिगुरु, इदां नहीं गज के बोलो, वाहिगुरु।
ਛੇਵੇਂ ਪਾਤਸ਼ਾਹ ਜੀ ਦਾ ਸਮਾਂ ਤੇ ਬੱਚੀ ਵੱਡੀ ਹੋ ਗਈ ਤੇ ਅੱਜ ਕੱਲ ਵਰਗੇ ਸਿਸਟਮ ਹੁੰਦੇ ਨਹੀਂ ਸੀ ਕਿ ਪਹਿਲੇ ਕੁੜੀ ਮੁੰਡਾ ਇੱਕ ਦੂਜੇ ਨੂੰ ਵੇਖਣ ਫਿਰ ਮਹੀਨਾ ਦੋ ਮਹੀਨੇ ਚਾਰ ਚਾਰ ਮਹੀਨੇ ਪਾ ਦੇਣ ਵਿਆਹ ਚ ਫਿਰ ਸਗਨ ਹੁੰਦਾ ਕਈ ਇਹੋ ਜਿਹੀਆਂ ਰਸਮਾਂ ਨਹੀਂ ਜਿਹੜੇ ਵਿਚੋਲੇ ਹੁੰਦੇ ਸੀ ਰਿਸ਼ਤਾ ਤੈਅ ਕਰਕੇ ਆ ਜਾਂਦੇ ਸੀ ਤੇ ਕਹਿ ਦਿੰਦੇ ਸੀ ਬਈ ਫਲਾਣੀ ਥਾਂ ਤੇ ਤੇਰੀ ਬੱਚੀ ਦਾ ਰਿਸ਼ਤਾ ਤੈਅ ਹੋ ਗਏ ਫਲਾਣੇ ਦਿਨ ਬਰਾਤ ਆਏਗੀ ਤਿਆਰੀ ਕਰ ਲਓ ਭਾਈ ਅਕਲ ਨਾਲ ਵੀ ਇਦਾਂ ਹੀ ਹੋਇਆ ਜਿਹੜਾ ਵਿਚੋਲਾ ਸੀ ਨਾ ਉਹ ਰਿਸ਼ਤਾ ਤੈਅ ਕਰਕੇ ਆ ਗਿਆ ਜੀ ਤੇ ਰਿਸ਼ਤਾ ਤੈਅ ਕਰਕੇ ਪਤਾ ਕੀ ਕਹਿੰਦਾ ਕਹਿੰਦਾ ਭਾਈ ਅਕਲ ਤੇਰੀ ਬੱਚੀ ਦਾ ਮੈਂ ਰਿਸ਼ਤਾ ਭਾਈ ਸਾਧੇ ਦੇ ਪੁੱਤਰ ਸਾਧੂ ਨਾਲ ਤੈਅ ਕਰਕੇ ਆ ਗਿਆ ਗੱਲ ਸੁਣਨ ਵਾਲੀ ਜੇ ਤਿੰਨ ਚਾਰ ਦਿਨਾਂ ਤੱਕ ਬਰਾਤ ਆਉਣੀ ਹੈ ਤੁਸੀਂ ਸਾਰੀ ਤਿਆਰੀ ਕਰ ਲਓ ਤੇ ਉਸ ਵੇਲੇ ਭਾਈ ਅਕਲ ਕਹਿੰਦਾ ਜੀ ਰਿਸ਼ਤਾ ਤੇ ਤੁਸੀਂ ਤੈਅ ਕਰਕੇ ਆ ਗਏ ਹੋ ਜਿੱਥੇ ਰਿਸ਼ਤਾ ਮੇਰੀ ਬੱਚੀ ਦਾ ਤੈਅ ਕੀਤਾ ਪਤਾ ਕੀਤਾ ਉਸ ਘਰ ਚ ਸਿੱਖੀ ਹੈ ਕਿ ਨਹੀਂ ਸਿੱਖੀ ਹੈ ਕਿ ਨਹੀਂ ਪਤਾ ਕੀਤਾ ਤੇ ਉਸ ਵੇਲੇ ਉਹ ਵਿਚੋਲਾ ਕਹਿੰਦਾ ਜੀ ਮੈਂ ਇਹ ਤੇ ਪਤਾ ਨਹੀਂ ਕੀਤਾ ਕਿ ਸਿੱਖੀ ਹੈ ਕਿ ਨਹੀਂ ਪਰ ਕੁਝ ਦਿਨਾਂ ਬਾਅਦ ਬਰਾਤ ਆਉਣੀ ਹੈ ਸਾਰਾ ਤਿਆਰੀ ਤੁਸੀਂ ਕਰ ਲਓ ਫਲਾਣੇ ਦਿਨ ਡੋਲਾ ਤੋਰਨਾ ਆਪਣੀ ਬੱਚੀ ਦਾ ਹੁਣ ਤਿਆਰੀਆਂ ਸ਼ੁਰੂ ਹੋ ਗਈਆਂ ਬਰਾਤ ਜਦੋਂ ਆਈ ਤੇ ਇਹਨਾਂ ਨੂੰ ਬਰਾਤ ਆਉਣ ਤੇ ਪਤਾ ਚੱਲਿਆ ਜਿੱਥੇ ਵਿਚੋਲੇ ਨੇ ਰਿਸ਼ਤਾ ਕੀਤਾ ਉਸ ਘਰ ਵਿੱਚ ਸਿੱਖੀ ਦਾ ਨਾਮੋ ਨਿਸ਼ਾਨ ਹੀ ਹੈ ਕੋਈ ਨਹੀਂ ਕਹਿ ਦੋ ਵਾਹਿਗੁਰੂ ਸਾਰਾ ਪਰਿਵਾਰ ਸਖੀ ਸਰਵਰਾਂ ਨੂੰ ਮੰਨਣ ਵਾਲਾ ਹੈ ਹੁਣ ਇੱਥੇ ਧਿਆਨ ਦੇਣ ਵਾਲੀ ਗੱਲ ਜੇ ਇਹ ਬਾਬਾ ਆਨੰਦ ਸਿੰਘ ਜੀ ਦੇ ਬਚਨ ਨੇ ਕਹਿੰਦੇ ਪਿਆਰਿਆ ਸ਼ਰਾਬੀ ਦੀ ਧੀ ਨੂੰ ਮਾੜੇ ਕਰਮ ਕਰਨ ਵਾਲੇ ਦੀ ਧੀ ਨੂੰ ਆਪਣੇ ਘਰ ਦੀ ਨੂੰਹ ਭਾਵੇਂ ਬਣਾ ਲਈ ਪਰ ਵੇਖੀ ਭੁੱਲ ਕੇ ਵੀ ਸ਼ਰਾਬੀ ਦੇ ਘਰ ਆਪਣੀ ਧੀ ਨਾ ਦੇ ਦੇਵੀ ਕਹਿ ਦਿਓ ਵਾਹਿਗੁਰੂ ਬੜੀ ਡੂੰਘਾਈ ਹੈ ਹੁਣ ਮੰਨ ਲਓ ਸ਼ਰਾਬੀ ਦੀ ਕੋਈ ਧੀ ਤੁਹਾਡੇ ਘਰ ਨੂੰ ਬਣ ਕੇ ਆਏਗੀ ਤੁਹਾਡੇ ਘਰ ਤੇ ਅੰਮ੍ਰਿਤ ਵੇਲ ਸਿੱਖੀ ਹੈ ਬਾਣੀ ਹੈ ਬਾਣ ਹੈ ਉਹ ਜੁੜ ਜਾਏਗੀ ਤੇ ਜੇ ਆਪਣੀ ਧੀ ਕਿਤੇ ਇਹੋ ਜਿਹੇ ਘਰ ਚ ਦੇ ਦਿਓਗੇ ਨਾ ਜਿਹੜੀ ਇੱਥੇ ਅੰਮ੍ਰਿਤ ਵੇਲੇ ਉੱਠਦੀ ਏ ਜਦੋਂ ਉਸ ਘਰ ਚ ਜਾ ਕੇ ਸ਼ਰਾਬ ਦੇ ਗਲਾਸ ਫੜਾਉਣੇ ਪੈ ਗਏ ਤੇ ਜਿਉਂਦਿਆਂ ਜੀ ਮਰ ਜਾਏਗੀ ਭਾਈ ਇਹ ਜ਼ਰੂਰ ਚੈੱਕ ਕਰਿਆ ਕਰੋ ਜਿੱਥੇ ਮੈਂ ਆਪਣੀ ਬੱਚੀ ਦਾ ਰਿਸ਼ਤਾ ਕਰ ਰਿਹਾ ਜਾਂ ਕਰ ਰਹੀ ਹਾਂ ਸਿੱਖੀ ਹੈ ਕਾਰਾਂ ਕੋਠੀਆਂ ਹੋਰ ਚੀਜ਼ਾਂ ਵੇਖਦੇ ਹੋ ਆਹ ਵੀ ਵੇਖਿਆ ਕਰੋ ਪਰਿਵਾਰ ਨਿਤਨੇਮ ਕਰਨ ਵਾਲ ਅੰਮ੍ਰਿਤ ਵੇਲੇ ਉੱਠਣ ਵਾਲ ਅੰਮ੍ਰਿਤਧਾਰੀ ਪਰਿਵਾਰ ਮਾਇਆ ਪੱਖੋਂ ਕਮਜ਼ੋਰ ਵੀ ਥੋੜਾ ਹੋਵੇ ਤਾਂ ਵੀ ਗੁਰਸਿੱਖ ਦੇ ਘਰ ਰਿਸ਼ਤਾ ਕਰ ਦੇਣਾ ਜਿੱਥੇ ਸਿੱਖੀ ਏ ਉੱਥੇ ਗੁਰੂ ਨਾਨਕ ਫਿਰ ਭਾਗ ਲਾ ਦੇਗਾ ਜਿੱਥੇ ਸਿੱਖੀ ਨਹੀਂ ਅੱਜ ਜਿਹੜੀਆਂ ਦਾਤਾਂ ਵੀ ਕੋਲ ਨੇ ਉਹ ਵੀ ਪਤਾ ਨਹੀਂ ਕਦੋਂ ਚਲੀਆਂ ਜਾਣੀਆਂ ਨੇ ਕਹਦੇ ਵਾਹਿਗੁਰੂ ਫਿਰ ਗੱਜ ਕੇ ਬੋਲੋ ਇਹ ਧਿਆਨ ਦੇਣਾ ਜਿਹੜੀ ਮੈਂ ਅਰਜ ਕਰ ਰਿਹਾ ਇਹਨਾਂ ਨੂੰ ਆਉਣ ਤੇ ਪਤਾ ਚੱਲਿਆ ਕਿ ਇਹ ਪਰਿਵਾਰ ਤੇ ਸਖੀ ਸਰਵਰਾਂ ਨੂੰ ਮੰਨਣ ਵਾਲਾ ਹੁਣ ਕਰ ਕੁਝ ਨਹੀਂ ਸਕਦੇ ਬਦਨਾਮੀ ਬੜੀ ਹੋਣੀ ਜੇ ਬਰਾਤ ਹੁਣ ਗਈ ਧੀ ਦਾ ਫਿਰ ਦੁਬਾਰਾ ਵਿਆਹ ਵੀ ਨਹੀਂ ਹੋਣਾ ਕੀ ਕਰੀਏ ਹੁਣ ਦਿਲ ਦੇ ਉੱਤੇ ਪੱਥਰ ਰੱਖ ਕੇ ਦੋ ਦਿਨ ਬਰਾਤ ਰੁਕੀ ਬਰਾਤੀਆਂ ਦੀ ਸੇਵਾ ਵੀ ਕੀਤੀ ਤੇ ਦੋਵਾਂ ਦਿਨਾਂ ਬਾਅਦ ਨਾ ਡੋਲਾ ਤੋਰਿਆ ਅੰਦਰੋਂ ਰੋਂਦਾ ਭਾਈ ਅਕਲ ਮੇਰੀ ਧੀ ਕਿੱਥੇ ਵਿਆਹੀ ਗਈ ਤੇ ਹੁਣ ਪਿਆਰਿਓ ਜਦੋਂ ਇਹ ਬੱਚੀ ਦਾ ਡੋਲਾ ਜਾ ਰਿਹਾ ਨਾ ਤੇ ਬੱਚੀ ਨੂੰ ਪਤਾ ਲੱਗਾ ਨਾਲ ਦੇ ਪਿੰਡ ਭਾਈ ਕੀ ਡਰੋਲੀ ਨਾ ਗੁਰੂ ਹਰਗੋਬਿੰਦ ਪਾਤਸ਼ਾਹ ਆਏ ਹੋਏ ਨੇ ਛੇਵਾਂ ਪਾਤਸ਼ਾਹ ਆਇਆ ਤੇ ਉਸ ਵੇਲੇ ਜਿਹੜੇ ਕੁਹਾੜਾਂ ਨੇ ਚੁੱਕੀ ਸੀ ਨਾ ਡੋਲੀ ਚਾਰਾਂ ਨੂੰ ਇੱਕ ਇੱਕ ਵੰਗ ਆਪਣੀ ਲਾ ਕੇ ਦਿੱਤੀ ਤੇ ਮੁੱਖੋ ਆਖਿਆ ਕਹਿੰਦੇ ਤੁਸੀਂ ਆ ਚਾਰ ਵੰਗਾਂ ਲੈ ਲਓ ਪਰ ਥੋੜਾ ਜਿਹਾ ਨਾ ਬਰਾਤ ਤੋਂ ਕਦਮ ਤੇਜ਼ ਕਰਕੇ ਨਾ ਬਿਲਕੁਲ ਨਾਲ ਦੇ ਪਿੰਡ 'ਚ ਛੇਵੇਂ ਪਾਤਸ਼ਾਹ ਆਏ ਨੇ ਤੁਸੀਂ ਮੈਨੂੰ ਗੁਰੂ ਜੀ ਦੇ ਦਰਸ਼ਨ ਕਰਾਉਣ ਵਾਸਤੇ ਲੈ ਚੱਲੋ ਹੁਣ ਕੁਹਾੜਾਂ ਨੇ ਬੇਨਤੀ ਮੰਨ ਲਈ ਬਰਾਤ ਤੋਂ ਥੋੜੇ ਜੇ ਖੱਟ ਕੇ ਕਦਮ ਤੇਜ਼ ਕਰਕੇ ਉਹ ਲੈ ਗਏ ਜੀ ਛੇਵੇਂ ਪਾਤਸ਼ਾਹ ਕੋਲ ਇਹ ਗੱਲ ਸੁਣਨ ਵਾਲੀ ਜੇ ਧਿਆਨ ਦੇਣਾ ਇੱਕ ਵਾਰੀ ਬੋਲੋ ਵਾਹਿਗੁਰੂ ਵਾਹਿਗੁਰੂ ਨਹੀਂ ਏਦਾਂ ਨਹੀਂ ਗੱਜ ਕੇ ਬੋਲੋ ਵਾਹਿਗੁਰੂ ਫਿਰ ਗੱਜ ਕੇ ਬੋਲੋ ਵਾਹਿਗੁਰੂ ਛੇਵੇਂ ਪਾਤਸ਼ਾਹ ਜੀ ਦੇ ਕੋਲ ਲੈ ਗਏ ਤੇ ਉਸ ਦਿਨ ਛੇਵੇਂ ਪਾਤਸ਼ਾਹ ਕੁਦਰਤੀ ਇਕੱਲੇ ਬੈਠੇ ਨੇ ਮੌਜ ਦੇ ਮਾਲਕ ਨੇ ਆਪ ਇਕੱਲੇ ਬੈਠੇ ਇਹ ਬੱਚੀ ਪਹੁੰਚੀ ਇਹਨੇ ਸਮਾਂ ਸੰਭਾਲ ਲਿਆ ਇਹ ਬੱਚੀ ਪਿਆਰੇ ਉਹ ਛੇਵੇਂ ਪਾਤਸ਼ਾਹ ਜੀ ਦੇ ਚਰਨਾਂ ਤੇ ਢਹਿ ਪਈ ਰੋਂਦਿਆਂ ਰੋਂਦਿਆਂ ਬੇਨਤੀ ਕੀਤੀ ਸਤਿਗੁਰੂ ਸਾਰੀ ਜ਼ਿੰਦਗੀ ਮੇਰੇ ਬਾਪ ਨੇ ਗੁਰੂ ਘਰ ਨਾਲ ਜੋੜਿਆ ਪਰ ਮੇਰਾ ਵਿਆਹ ਹੁਣ ਇਹੋ ਜਿਹੀ ਥਾਂ ਤੇ ਹੋ ਗਿਆ ਜਿਸ ਘਰ ਚ ਸਿੱਖੀ ਨਹੀਂ ਤੁਸੀਂ ਕਿਰਪਾ ਕਰੋ
ਆ ਜੇ ਛੇਵਾਂ ਪਾਤਸ਼ਾਹ, ਆ ਜੇ ਮੇਰਾ ਮੀਰੀ ਪੀਰੀ ਦਾ ਮਾਲਕ। ਸਤਿਗੁਰੂ ਕਹਿੰਦੇ ਬੱਚੀਏ, ਤੇਰੇ ਕਰਮਾਂ ਦੇ ਵਿੱਚ ਮਨ ਮਤੀਆਂ ਦੇ ਘਰ ਵਿਆਹੇ ਜਾਣਾ ਇਹ ਲਿਖਿਆ ਸੀ, ਪਰ ਤੂੰ ਗੁਰੂ ਘਰ ਵਿੱਚ ਢਹਿ ਕੇ ਆ ਗਈ ਹੈ। ਢਹਿ ਕੇ ਜਿਹੜਾ ਗੁਰੂ ਘਰ ਚ ਢਹਿ ਕੇ ਆ ਜੇ, ਗੁਰੂ ਨਾਨਕ ਉਹਦੇ ਤੇ ਮੇਰਾ ਵਰਤਾਉਂਦਾ, ਛੇਵੇਂ ਪਾਤਸ਼ਾਹ ਮੌਜ ਵਿੱਚ ਆਏ, ਆਪਣੇ ਸੱਜੇ ਹੱਥ ਦੇ ਅੰਗੂਠੇ ਨਾਲ ਉਸ ਬੱਚੀ ਦੇ ਮੱਥੇ ਦੇ ਉੱਤੇ ਏਦਾਂ ਹੱਥ ਅੰਗੂਠਾ ਫੇਰਿਆ, ਸੱਜੇ ਹੱਥ ਦਾ ਅੰਗੂਠਾ ਫੇਰਿਆ, ਤੇ ਮੁੱਖੋਂ ਪਤਾ ਕੀ ਕਿਹਾ? ਕਹਿੰਦੇ ਬੱਚੀਏ, ਬੱਚੀਏ, ਗੁਰੂ ਨਾਨਕ ਕਿਰਪਾ ਕਰੇਗਾ, ਗੁਰੂ ਨਾਨਕ ਕਿਰਪਾ ਕਰੇਗਾ, ਤੂੰ ਗੁਰੂ ਦੇ ਦਰ ਤੇ ਢਹਿ ਕੇ ਆਈ ਹੈ, ਜਾ ਬੱਚੀਏ, ਅੱਜ ਤੋਂ ਤੇਰਾ ਪੁਰਾਣਾ ਮਿਟਿਆ ਤੇ ਨਵਾਂ ਲਿਖਿਆ। ਸਤ ਸ੍ਰੀ ਅਕਾਲ। ਤੇਰਾ ਪੁਰਾਣਾ ਮਿਟਿਆ ਤੇ ਨਵਾਂ ਲਿਖਿਆ। ਹੁਣ ਛੇਵਾਂ ਪਾਤਸ਼ਾਹ ਬਚਨ ਕਰੇ ਆਪਣੀ ਰਸਨਾ ਤੋਂ। ਛੇਵੇਂ ਪਾਤਸ਼ਾਹ ਕੌਣ ਨੇ? ਕਰਮਾਂ ਨੂੰ ਬਣਾਉਣ ਵਾਲੇ। ਮੈਂ ਇਹ ਜੋ ਸਟਾਰਟਿੰਗ ਵਿੱਚ ਬੇਨਤੀ ਕੀਤੀ ਹੈ ਨਾ, ਇਹ ਧਿਆਨ ਦੇਣਾ, ਜਿੰਨੀ ਸੰਗਤ ਇੱਥੇ ਬੈਠੀ, ਕਰਮਾਂ ਦੇ ਉੱਤੇ ਢੇਰੀ ਨਾ ਢਾਇਆ ਕਰੋ। ਕਰਮਾਂ ਦੇ ਉੱਤੇ ਢੇਰੀਆਂ ਆਲਸੀ ਬੰਦੇ ਢਾਉਂਦੇ ਨੇ। ਤੂੰ ਨਿਤਨੇਮ ਵਧਾ, ਬਾਣੀ ਨਾਲ ਜੁੜ, ਅੰਮ੍ਰਿਤ ਵੇਲੇ ਨਾਲ ਜੁੜ, ਸਿਮਰਨ ਨਾਲ ਜੁੜ। ਦਾਤਾ ਏਡਾ ਵੱਡਾ, ਏਡਾ ਵੱਡਾ ਉਹ ਕਰਮਾਂ ਨੂੰ ਬਣਾਉਣ ਵਾਲਾ, ਜਿਹੜੀ ਦਾਤ ਤੇਰੇ ਭਾਗਾਂ ਚ ਨਹੀਂ ਵੀ ਲਿਖੀ ਹੋਈ, ਉਹਦੇ ਨਾਲ ਵੀ ਛੇਵਾਂ ਪਾਤਸ਼ਾਹ ਝੋਲੀਆਂ ਭਰਨ ਦੀ ਪਾਵਰ ਰੱਖਦਾ ਜੇ। ਮਹਾਰਾਜ ਕਹਿੰਦੇ ਜਾ ਬੱਚੀਏ, ਤੇਰਾ ਪੁਰਾਣਾ ਮਿਟਿਆ ਤੇ ਨਵਾਂ ਲਿਖਿਆ। ਤੇ ਉਧਰੋਂ ਸਾਧੂ ਵੀ ਆਪਣੀ ਪਤਨੀ ਦੀ ਉਹ ਡੋਲੇ ਦੀ ਭਾਲ ਵਿੱਚ ਉੱਥੇ ਪਹੁੰਚ ਗਿਆ। ਉਹਨੇ ਵੇਖਿਆ ਇਸ ਜਦੋਂ ਸਾਰਾ ਨਜ਼ਾਰਾ, ਛੇਵੇਂ ਪਾਤਸ਼ਾਹ ਜੀ ਦੇ ਦੀਦਾਰ ਕੀਤੇ, ਦਰਸ਼ਨਾਂ ਦਾ ਇਹੋ ਜਿਹਾ ਅਸਰ ਹੋਇਆ। ਹੁਣ ਕਰਮ ਤੇ ਉਹ ਕਿਰਪਾ ਵਰਤਣੀ ਸੀ ਨਾ, ਜਿਹੜੀ ਹੁਣ ਮਹਾਰਾਜ ਨੇ ਬਚਨ ਕਰਤਾ। ਹੁਣ ਉਹੋ ਹੀ ਜਿਹੜਾ ਗੁਰੂ ਘਰ ਨੂੰ ਨਹੀਂ ਮੰਨਦਾ, ਛੇਵੇਂ ਪਾਤਸ਼ਾਹ ਜੀ ਦੇ ਦਰਸ਼ਨ ਕਰਦਿਆਂ ਹੀ ਪਿਆਰੇ ਉਹ ਮਹਾਰਾਜ ਦੇ ਚਰਨਾਂ ਤੇ ਢਹਿ ਪਿਆ, ਤੇ ਢਹਿ ਕੇ ਪਤਾ ਕੀ ਕਹਿੰਦਾ? ਕਹਿੰਦਾ ਮਹਾਰਾਜ ਜੀ, ਮੈਨੂੰ ਵੀ ਆਪਣਾ ਸਿੱਖ ਬਣਾ ਲਓ। ਕਹਦੇ ਵਾਹਿਗੁਰੂ, ਫਿਰ ਗੱਜ ਕੇ ਬੋਲੋ, ਮਹਾਰਾਜ ਮੈਨੂੰ ਵੀ ਆਪਣਾ ਸਿੱਖ ਬਣਾ ਲਓ। ਮਹਾਰਾਜ ਨੇ ਉਹਨੂੰ ਸਿੱਖੀ ਦੀ ਦਾਤ ਦਿੱਤੀ, ਤੇ ਜਿਹੜੀਆਂ ਬਾਅਦ ਦੀਆਂ ਸਾਰੀਆਂ ਵਿਆਹ ਦੀਆਂ ਰੀਤਾਂ ਸੀ ਉਹ ਗੁਰੂ ਘਰ ਦੇ ਮੁਤਾਬਕ ਹੋਈਆਂ, ਗੁਰੂ ਘਰ ਦੇ। ਤੇ ਫਿਰ ਤੁਸੀਂ ਸੁਣਦੇ ਹੀ ਹੋ, ਇਹ ਦੋਵਾਂ ਦੇ ਘਰ ਫਿਰ ਸਾਹਿਬਾਂ ਨੇ ਕਿਰਪਾ ਕੀਤੀ, ਕੁਝ ਸਮੇਂ ਬਾਅਦ ਪੁੱਤਰ ਨੇ ਜਨਮ ਲਿਆ, ਤੇ ਮਹਾਰਾਜ ਕੋਲ ਆਏ। ਮਹਾਰਾਜ ਇਹਦਾ ਨਾਮ ਵੀ ਤੁਸੀਂ ਰੱਖੋ, ਤੇ ਮਹਾਰਾਜ ਕਹਿੰਦੇ ਇਹਦਾ ਰੂਪ ਬੜਾ ਸੋਹਣਾ, ਤੇ ਇਹਦਾ ਨਾਮ ਭਾਈ ਰੂਪਾ ਰੱਖਿਆ। ਕਹਿ ਦਿਓ ਵਾਹਿਗੁਰੂ। ਤੇ ਫਿਰ ਤੁਹਾਨੂੰ ਪਤਾ ਹੀ ਹੋ, ਜੇਕਰ ਤੁਸੀਂ ਸਰਵਣ ਕਰਦੇ ਹੋ, ਭਾਈ ਸਾਧੂ ਤੇ ਭਾਈ ਰੂਪਾ ਜਦੋਂ ਖੇਤਾਂ 'ਚ ਕੰਮ ਕਰ ਰਹੇ ਹੈ ਜੀ, ਪਾਣੀ ਦਾ ਘੜਾ ਜਦੋਂ ਠੰਡਾ ਪਾਣੀ ਵੇਖਿਆ ਤੇ ਮਨ 'ਚ ਲਾੜ ਆ ਗਿਆ, ਜਲ ਅਸੀਂ ਨਹੀਂ ਇਹ ਛੇਵੇਂ ਪਾਤਸ਼ਾਹ ਛਕਣਗੇ। ਪੁਕਾਰਾਂ ਸ਼ੁਰੂ ਕਰਤੀਆਂ ਪੁਕਾਰਾਂ, ਤੇ ਛੇਵਾਂ ਪਾਤਸ਼ਾਹ ਤਕਰੀਬਨ 35 ਕੋਹ ਦੀ ਦੂਰੀ ਤੋਂ ਆਪ ਘੋੜੇ ਤੇ ਸਵਾਰ ਹੋ ਕੇ ਚੱਲ ਕੇ ਆਇਆ ਇਹਨਾਂ ਕੋਲੋਂ ਜਲ ਛਕਣ ਵਾਸਤੇ, ਹੈਂਜੀ। ਤੇ ਮਹਾਰਾਜ ਨੇ ਫਿਰ ਬਚਨ ਦਿੱਤਾ, ਕਹਿੰਦੇ ਇੱਥੇ ਨਗਰ ਵਸਾਓ ਤੇ ਹੋਰ ਟੁੱਟਿਆਂ ਨੂੰ ਗੁਰੂ ਨਾਨਕ ਦੇ ਚਰਨਾਂ ਨਾਲ ਜੋੜੋ। ਮੇਰੇ ਕਹਿਣ ਦਾ ਇਸ਼ਾਰਾ ਅੱਜ ਸਮਝਿਓ, ਛੇਵੇਂ ਪਾਤਸ਼ਾਹ ਜੀ ਦਾ ਆਗਮਨ ਪੁਰਬ ਮਨਾਉਣ ਵਾਲਿਓ, ਏਦਾਂ ਆਗਮਨ ਪੁਰਬ ਨਾ ਮਨਾਇਓ, ਲਾਈਟਾਂ ਜਗਾਲੀਆਂ, ਮੋਮਬੱਤੀਆਂ ਜਗਾਲੀਆਂ, ਲੰਗਰ ਲਾਲੇ, ਛਬੀਲਾਂ ਲਾ, ਇਹ ਵੀ ਕਰੋ, ਕੋਈ ਗਲਤ ਨਹੀਂ। ਪਰ ਅੱਜ ਆਗਮਨ ਪੁਰਬ ਏਦਾਂ ਵੀ ਮਨਾਇਓ, ਗੁਰੂ ਘਰ ਦੇ ਪ੍ਰਤੀ ਆਪਣੀ ਸ਼ਰਧਾ ਦੀ ਇੱਕ ਪੌੜੀ ਹੋਰ ਚੜ੍ਹ ਕੇ ਜਾਇਓ। ਜਿਹੜੇ ਨਿਤਨੇਮ ਨਹੀਂ ਕਰਦੇ ਅੱਜ ਤੋਂ ਕਰਨਾ ਸ਼ੁਰੂ ਕਰ ਦੇਣਾ, ਅੰਮ੍ਰਿਤ ਵੇਲੇ ਨਹੀਂ ਉੱਠਦੇ ਉੱਠਣਾ ਸ਼ੁਰੂ ਕਰ ਦੇਣਾ। ਕੋਈ ਸਾਨੂੰ ਜੋਛੀਆਂ ਕੋਲ, ਪੀਰਾਂ ਫਕੀਰਾਂ ਕੋਲ, ਸਾਨੂੰ ਮੜੀਆਂ ਮਸਾਣੀਆਂ ਦੇ ਉੱਪਰ ਜਾਣ ਦੀ, ਪਿਆਰਿਓ ਸਾਨੂੰ ਟੇਵੇ ਬਣਾਉਣ ਵਾਲਿਆਂ ਦੇ ਕੋਲ ਜਾਣ ਦੀ, ਹੋਰ ਕਿਤੇ ਗੁਰੂ ਘਰ ਨੂੰ ਛੱਡ ਕੇ ਜਾਣ ਦੀ ਲੋੜ ਨਹੀਂ। ਸਾਡਾ ਮਾਲਕ ਏਡਾ ਵੱਡਾ, ਏਡਾ ਵੱਡਾ, ਜਿਹੜੀ ਦਾਤ ਕਰਮਾਂ 'ਚ ਨਾਂ ਵੀ ਲਿਖੀ ਹੋਵੇ ਉਹਦੇ ਨਾਲ ਵੀ ਝੋਲੀਆਂ ਭਰਨ ਦੀ ਪਾਵਰ ਰੱਖਦਾ ਹੈ। ਕਹਦੇ ਵਾਹਿਗੁਰੂ, ਵਾਹਿਗੁਰੂ। ਅੰਦਰੋਂ ਸਾਹਿਬ ਦੇ ਬਣੀਏ, ਗੁਰੂ ਕਿਰਪਾ ਕਰੇ।